Sidhu Moosewala, Punjab, Himachal, Jammu, Pakistan. There was flood victims higher, legends never die. ਪਾਣੀ ਚ ਡੁੱਬੇ ਖੇਤ ਰੋ ਰਹੀਆਂ ਦਾਤੀ ਗੱਲਾਂ ਨਫ਼ਰਤਾਂ ਦੀ ਹੁਣ ਕਰਦੇ ਆ ਮੱਤੀ ਸਾਥ ਖੜਾ ਰਹਿਣਾ ਅਸੀਂ ਕਰਦੇ ਹਾਂ ਵਾਓ Stand together brothers, we need you now. ਹਿਮਾਚਲ ਉੱਤੇ ਪਹਾੜ ਨਦੀਆਂ ਚ ਰੇਜ ਨੇ ਪੰਜਾਬ ਦੇ ਪਿੰਡ ਸਾਡੇ ਖੇਤ ਵੀ ਬਚ ਗਏ ਨੇ ਜੰਮੂ ਤੇ ਪਾਕਿਸਤਾਨ same pain same cry ਪਰ ਰੱਬ ਦਾ ਭਰੋਸਾ ਅਸੀਂ ਕਰਦੇ ਟਰਾਈ ਹਿਮਾਚਲ ਡੁੱਬੇ ਖੇਤ ਰੋ ਰਹੀਆਂ ਦਾਤੀ ਗੱਲਾਂ ਨਫ਼ਰਤਾਂ ਦੀ ਹੁਣ ਕਰਦੇ ਆ ਮੱਤੀ ਸਾਥ ਖੜਾ ਰਹਿਣਾ ਅਸੀਂ ਕਰਦੇ ਹਾਂ ਵਾਓ Stand together brothers, we need you now. ਹਿਮਾਚਲ ਡੁੱਬੇ ਖੇਤ ਰੋ ਰਹੀ ਹੈ ਤਾਤੀ ਗੱਲਾਂ ਨਫ਼ਰਤਾਂ ਦੀ ਹੁਣ ਕਰਦੇ ਆ ਮੱਤੀ ਸਾਥ ਖੜਾ ਰਹਿਣਾ same pain same cry ਪਰ ਰੱਬ ਦਾ ਭਰੋਸਾ ਅਸੀਂ ਕਰਦੇ ਟਰਾਈ ਹਿਮਾਚਲ ਦੇ ਪਹਾੜ ਨਦੀਆਂ ਚ ਰੇਜ ਨੇ ਪੰਜਾਬ ਦੇ ਪਿੰਡ ਸਾਡੇ ਖੇਤ ਵੀ ਬਚ ਗਏ ਨੇ ਜੰਮੂ ਤੇ ਪਾਕਿਸਤਾਨ same pain same cry ਪਰ ਰੱਬ ਦਾ ਭਰੋਸਾ ਅਸੀਂ ਕਰਦੇ ਟਰਾਈ ਹਿਮਾਚਲ ਡੁੱਬੇ ਖੇਤ ਰੋ ਰਹੀ ਹੈ ਤਾਤੀ ਗੱਲਾਂ ਨਫ਼ਰਤਾਂ ਦੀ ਹੁਣ ਕਰਦੇ ਆ ਮੱਤੀ ਸਾਥ ਖੜਾ ਰਹਿਣਾ ਅਸੀਂ ਕਰਦੇ ਹਵਾ Stand together brothers, we need you now. Borders don't matter when the water take lives. Unity ਦੀ ਗੱਲ ਹੈ, humanity survives. Politics ਜਦੋਂ ਲੋਕੀ ਖੜੇ ਲਾਈਨ ਵਿੱਚ Helping each other ਇਹੀ ਆ ਸਾਈਡ ਵਿੱਚ ਨਾ ਹਿੰਦੂ ਨਾ ਮੁਸਲਿਮ ਨਾ ਸਿੱਖ ਨਾ ਈਸਾਈ ਇੱਕੋ ਰੱਬ ਦੇ ਬੰਦੇ ਇੱਕੋ ਸਾਂਝੀ ਦੁਆਈ Flooders can break homes but not our soul. Together we rise, together we hold. ਨਾ ਹਿੰਦੂ ਨਾ ਮੁਸਲਿਮ ਨਾ ਸਿੱਖ ਨਾ ਈਸਾਈ ਇੱਕੋ ਰੱਬ ਦੇ ਬੰਦੇ ਇੱਕੋ ਸਾਂਝੀ ਦੁਆਈ Flooders can break homes but not our soul. Together we rise, together we hold. ਪਾਣੀ ਚ ਡੁੱਬੇ ਖੇਤ ਰੋ ਰਹੀ ਹੈ ਤਾਤੀ ਗੱਲਾਂ ਨਫ਼ਰਤਾਂ ਦੀ ਹੁਣ ਕਰਦੇ ਆ ਮੱਤੀ ਸਾਥ ਖੜਾ ਰਹਿਣਾ ਅਸੀਂ ਕਰਦੇ ਹਵਾ Stand together brothers, we need you now.